आज सुनवाई नहीं हुई ते हाई कोर्ट दे विच आम तौर ते जदों एक कचहरी दे केस दूजी कचहरी च जांदे ने ते फिर आम तौर ते ओह जज नहीं लैंदे। असीं पंजाब पुलिस दा कोई अफसर डिटेन नहीं कीता, कोई अरेस्ट नहीं कीता। जिहड़ा एफ आई आर है ओह वी पंजाब पुलिस दे किसे बंदे दे नां ते नहीं है, अज्ञात व्यक्तियां दे खिलाफ है जिहड़े घरों लैके आए सी। सुनवाई हुई है एडवोकेट सतपाल जैन मौजूद ने। जैन साहब, किस तरीके सुनवाई जी हुई है, की असल मुख रखा गया सुनवाई? अज सुनवाई नहीं हुई क्योंकि अज जस्टिस जी एस गिल की कोर्ट से केस लगा सी। हाई कोर्ट के आम तौर पर जदों एक कचहरी के केस दूजी कचहरी से जाते हैं तो फिर आम तौर पर जज साहब नहीं लेंगे। दोनों पार्टियां की सहमति नाल, सारे वकीलों की सहमति नाल एक केस मंगलवार से अडजर्न हो गया। हुण इसकी अगली सुनवाई मंगलवार को होगी। की एप्लीकेशन जिहड़ी है पंजाब दे सरकार वालों जो आई है उन्होंने पता नहीं हाई कोर्ट से ले फाइल कीतियां कि नहीं कीतियां, क्योंकि एडवांस कॉपी देनी होंदी है, जिदे च उन्होंने एक विच किया कि दिल्ली पुलिस नूं पार्टी बनाया जाए, दूजे च उन्होंने किया कि कोई फुटेज है सीसीटीवी कैमरे की कुरुक्षेत्रा की दिल्ली की वो प्रजर्व की जाए। तो जो हाई कोर्ट सानू नोटिस इशू करेगा तो असीं उसका जवाब देंगे। किस तरीके दे नाल सुनवाई नूं देखिया जा रहा, क्योंकि लगातार पंजाब पुलिस से भी जी प्रशासन सीगा वो इल्जाम लगा रहे थे दिल्ली पुलिस उत्ते। तुसीं दिल्ली पुलिस दे वकील हो, वो ये गल कहंदे सी कि डिटेन किए गए हैं, हालांकि जिक्र गल की जाए तुहाडे वल्लों भी गल बार बार सामने कही जा रही है कि डिटेन नहीं किए गए सी कोई भी अफसर। असीं पंजाब पुलिस का कोई अफसर डिटेन नहीं किया, कोई अरैसट नहीं किया। जिहड़ा एफ आई आर है वह भी पंजाब पुलिस के किसी बंदे दे नां ते नहीं है, अज्ञात व्यक्तियों के खिलाफ है जिहड़े घरों लैके आए सी। इस करके ये जिहड़ी पंजाब पुलिस गल कह रही है ये सच नहीं है। क्यों कह रहे ने उन्हां नूं पता होएगा। ਤਜਿੰਦਰ ਬੱਗਾ ਨੂੰ ਵੀ ਕਹਿੰਦੇ ਪਾਰਟੀ ਦੇ ਵਿੱਚ ਪਾਰਟੀ ਵੱਲੋਂ ਨਾਮ ਦੇ ਵਿੱਚ ਨਹੀਂ ਸ਼ਾਮਿਲ ਕੀਤਾ ਗਿਆ ਜਦੋਂ ਪਟੀਸ਼ਨ ਫਾਈਲ ਕੀਤੀ ਗਈ। ਨਹੀਂ ਸੀ, ਬੱਗਾ ਵੀ ਪਾਰਟੀ ਨਹੀਂ ਸੀ, ਦਿੱਲੀ ਪੁਲਿਸ ਵੀ ਪਾਰਟੀ ਨਹੀਂ ਸੀ। ਪਟੀਸ਼ਨ ਸਿਰਫ ਇੰਨੀ ਸੀ ਕਿ ਸਾਡੇ ਕੁਝ ਪੁਲਿਸ ਆਫੀਸਰ ਹਰਿਆਣਾ ਪੁਲਿਸ ਨੇ ਡਿਟੇਨ ਕੀਤੇ, ਉਹਨਾਂ ਨੂੰ ਰਿਲੀਜ਼ ਕਰੋ। ਹਰਿਆਣਾ ਨੇ ਕਹਿਤਾ ਸੀ ਡਿਟੇਨ ਹੀ ਨਹੀਂ ਕੀਤੇ, ਅਸੀਂ ਕਹਿਤਾ ਸੀ ਕੋਈ ਡਿਟੇਨ ਨਹੀਂ ਕੀਤਾ ਤੇ ਪਟੀਸ਼ਨ ਤੇ ਇਨਫਰਕਚਰਸ ਹੋ ਜਾਂਦੀ। ਪ੍ਰੋਸੈਸ ਇਹ ਕਹਿੰਦਾ ਕਿ ਦਿੱਲੀ ਪੁਲਿਸ ਜਿਹੜੀ ਹੈ ਦਿੱਲੀ ਪੁਲਿਸ ਨੂੰ ਇਨਫਾਰਮ ਕਰਨਾ ਚਾਹੀਦਾ ਸੀ ਪੰਜਾਬ ਪੁਲਿਸ ਨੂੰ, ਪਰ ਪੰਜਾਬ ਪੁਲਿਸ ਨੇ ਵੀਡੀਓ ਤੱਕ ਜਾਰੀ ਕਰ ਦਿੱਤੀ ਕਿ 112 ਨੰਬਰ ਦੇ ਉੱਤੇ ਕਾਲ ਕਰਕੇ ਦੱਸਿਆ ਗਿਆ। ਉਹ ਅਗਰ ਇੱਕ 112 ਨੰਬਰ ਤੇ ਕਾਲ ਕੀਤਾ ਲਿਖ ਕੇ ਦੇਣਾ ਹੁੰਦਾ, ਕੋਈ ਐਦਾ ਥੋੜਾ ਵੀ ਕਿਸੇ ਨੂੰ ਤੁਸੀਂ ਫੋਨ ਕਰੋ ਮੋਬਾਈਲ ਤੇ ਰਿਕਾਰਡ ਲੈ ਲਓ ਆ ਕੇ। ਕਾਨੂੰਨ ਹੈ, ਕਾਨੂੰਨ ਕਿ ਅਸੀਂ ਕਰਨ ਦੀ ਕੋਸ਼ਿਸ਼ ਕੀਤੀ ਸੀ ਕਿ ਉਹਨਾਂ ਨੇ ਦਰਜ ਨਹੀਂ ਕੀਤਾ, ਪਰ ਉਹ ਦੱਸਣਗੇ ਕਚਹਿਰੀ ਚ ਨਾ ਹੁਣ ਜਾ ਕੇ ਦੇ ਵਿਲ ਐਕਸਪਲੇਨ ਜੀ। ਜੈਨ ਸਾਹਿਬ, ਕਿਸ ਤਰੀਕੇ ਨਾਲ ਆਉਂਦੇ ਹੁਣ ਸਮੇਂ ਚ ਕੀ ਦੇਖਿਆ ਜਾਊਗਾ ਪੰਜਾਬ ਚ ਕੀ ਹੋਊਗਾ? ਅੱਜ ਦੀ ਸੁਣਵਾਈ ਇਸ ਕਰਕੇ ਨਹੀਂ ਹੋ ਪਾਈ ਕਿਉਂਕਿ ਇਹ ਮਾਮਲਾ ਜਸਟਿਸ ਮਨੋਜ ਬਜਾਜ ਤੇ ਜਸਟਿਸ ਸਿੱਧੂ ਦੋਨੋਂ ਛੁੱਟੀ ਤੇ ਸੀ ਤੇ ਦੋਨਾਂ ਦੀ ਰਜ਼ਾਮੰਦੀ ਨਾਲ ਹੁਣ ਇਹ ਕੇਸ ਅਡਜਰਨ ਹੋ ਗਿਆ ਹੈ ਮੰਗਲਵਾਰ ਤੇ, ਤੇ ਮੰਗਲਵਾਰ ਨੂੰ ਇਸ ਕੇਸ ਦੀ ਅੱਗੇ ਸੁਣਵਾਈ ਹੋਏਗੀ। ਅੱਜ ਪੰਜਾਬ ਸਰਕਾਰ ਵੱਲੋਂ ਦੋ ਐਪਲੀਕੇਸ਼ਨਾਂ ਸਾਨੂੰ ਭੇਜੀਆਂ ਨੇ, ਇੱਕ ਦੇ ਵਿੱਚ ਦਿੱਲੀ ਪੁਲਿਸ ਨੂੰ ਪਾਰਟੀ ਬਣਾਉਣ ਦੀ ਗੱਲ ਹੈ, ਦੂਜੇ 'ਚ ਕੋਈ ਸੀਸੀਟੀਵੀ ਵਗੈਰਾ ਪ੍ਰਜ਼ਰਵ ਕਰਨ ਦੀ ਗੱਲ ਹੈ। ਜਦੋਂ ਉਹਨਾਂ ਦਾ ਨੋਟਿਸ ਆਏਗਾ ਅਸੀਂ ਉਹਨਾਂ ਦਾ ਜਵਾਬ ਦੇਵਾਂਗੇ। ਜਿੱਥੋਂ ਤੱਕ ਸਾਡਾ ਦਿੱਲੀ ਪੁਲਿਸ ਦਾ ਤਾਲੁਕ ਹੈ, ਕੱਲ੍ਹ ਅਸੀਂ ਐਗਜੀਕਿਊਸ਼ਨ ਜਿਹੜੀ ਕੀਤੀ ਹੈ ਸਰਚ ਵਾਰੰਟ ਦੀ, ਉਸਦੇ ਮੁਤਾਬਕ ਸ਼੍ਰੀ ਬੱਗਾ ਨੂੰ ਅਸੀਂ ਲੈ ਗਏ ਸੀ ਦਿੱਲੀ, ਕੋਰਟ 'ਚ ਰਾਤੀ ਪੇਸ਼ ਕੀਤਾ ਔਰ ਕੋਰਟ ਨੇ ਉਹਨਾਂ ਨੂੰ ਰਿਲੀਜ਼ ਕਰਤਾ ਹੈ, ਉਹ ਆਪਣੇ ਘਰ ਚਲੇ ਗਏ ਨੇ। ਉਹਨਾਂ ਦਾ ਮੈਡੀਕਲ ਹੋਇਆ ਔਰ ਮੈਡੀਕਲ ਰਿਪੋਰਟ ਅਸੀਂ ਕੋਰਟ 'ਚ ਪੇਸ਼ ਕਰ ਦਿੱਤੀ, ਬਾਕੀ ਕਾਰਵਾਈ ਮੰਗਲਵਾਰ ਨੂੰ ਹੋਏਗੀ। ਮੰਗਲਵਾਰ ਨੂੰ ਕੀ ਹੁੰਦੀ ਹੈ ਸਾਰੀ ਜਿਹੜੀ ਵਾਇਰਲ ਹੋ ਰਹੀ ਜਿਹਦੇ ਵਿੱਚ ਪੰਜਾਬ ਦੇ ਜਿਹੜੇ ਡੀਐਸਪੀ ਨੇ ਡਿਟੇਨ ਹੋਣ ਦੀ ਗੱਲ ਕਹੀ ਜਾ। ਕੋਈ ਅਸੀਂ ਡਿਟੇਨ ਨਹੀਂ ਕੀਤਾ, ਅਸੀਂ ਬਾਰ-ਬਾਰ ਕਹਿ ਰਹੇ ਨਾ ਪੰਜਾਬ ਨੇ ਕੀਤਾ, ਦਿੱਲੀ ਪੁਲਿਸ ਨੇ ਕੋਈ ਡਿਟੇਨ ਨਹੀਂ ਕੀਤਾ, ਕੋਈ ਕਿਸੇ ਦੇ ਖਿਲਾਫ ਬਾਈ ਨੇਮ ਐਫ ਆਈ ਆਰ ਨਹੀਂ ਹੈ। ਉਸ ਦੇ ਬਾਵਜੂਦ ਵੀ ਅਗਰ ਉਹ ਕਹਿਣਾ ਚਾਹੁੰਦੇ ਕੌਣ ਰੋਕ ਲੇਗਾ ਉਹਨੂੰ? ਮੰਗਲਵਾਰ ਨੂੰ ਕੀ ਹੋ ਸਕਦਾ ਜੇ ਮੇਨ ਸੀ ਮੰਗਲਵਾਰ ਹੋਣੀ ਹੈ ਉਹਦੇ ਵਿੱਚ ਹੁਣ ਅੱਗੇ ਕੀ ਰਹੇਗਾ? ਇਹ ਸਾਰੀ ਜੋ ਅੱਜ ਹੋਣੀ ਸੀ ਉਹ ਮੰਗਲਵਾਰ ਨੂੰ ਹੋਏਗੀ। ਠੀਕ ਹੈ ਜੀ। ਸੋ ਇਸ ਤਰ੍ਹਾਂ ਸਾਡੇ ਨਾਲ ਸਤਿਆਪਾਲ ਜੈਨ ਜਿਨ੍ਹਾਂ ਨੇ ਦੱਸਿਆ ਕਿਸ ਤਰੀਕੇ ਦੇ ਨਾਲ ਜਿਹੜੀ ਮੰਗਲ ਜਿਹੜੀ ਤਜਿੰਦਰ ਬੱਗਾ ਦੇ ਕੇਸ ਦੇ ਵਿੱਚ ਅੱਜ ਸੁਣਵਾਈ ਕੋਰਟ 'ਚ ਹੋਣੀ ਸੀ, ਉਸ ਦਾ ਇਹ ਫੈਸਲਾ ਸਾਹਮਣੇ ਆਇਆ ਕਿ ਮੰਗਲਵਾਰ ਨੂੰ ਹੁਣ ਇਹ ਕੋਰਟ ਜਿਹੜੀ ਹੈ ਦੁਬਾਰਾ ਤੋਂ ਸੁਣਵਾਈ ਕਰੇਗੀ। ਹਾਲਾਂਕਿ ਜੇਕਰ ਗੱਲ ਕੀਤੀ ਜਾਵੇ ਅੱਜ ਦੇ ਇਸ ਸੁਣਵਾਈ ਦੇ ਵਿੱਚ ਕੋਈ ਫੈਸਲਾ ਨਹੀਂ ਕਿਹਾ ਗਿਆ, ਪਰ ਕਿਤੇ ਨਾ ਕਿਤੇ ਮੰਗਲਵਾਰ ਨੂੰ ਜਿਹੜੀ ਸੁਣਵਾਈ ਆ ਉਹ ਚੱਲੇਗੀ। ਸੋ ਤੁਹਾਨੂੰ ਇਹ ਵੀ ਦੱਸ ਦਈਏ ਕਿ ਤਜਿੰਦਰ ਬੱਗਾ, ਇਹਨਾਂ ਦਾ ਇਹ ਵੀ ਕਹਿਣਾ ਕਿ ਤਜਿੰਦਰ ਬੱਗਾ ਨੂੰ ਕਿਤੇ ਨਾ ਕਿਤੇ ਜਿਹੜਾ ਪਾਰਟੀ ਨਹੀਂ ਬਣਾਇਆ ਗਿਆ ਸੀ ਇਸ ਪਟੀਸ਼ਨ ਦੇ ਵਿੱਚ, ਪਟੀਸ਼ਨ ਦੇ ਵਿੱਚ ਸਿਰਫ ਇੰਨਾ ਹੀ ਲਿਖਿਆ ਗਿਆ ਸੀਗਾ ਕਿ ਪੰਜਾਬ ਪੁਲਿਸ ਦੇ ਕੁਝ ਮੁਲਾਜ਼ਮਾਂ ਨੂੰ ਹਰਿਆਣਾ ਦੇ ਵਿੱਚ ਡਿਟੇਨ ਕੀਤਾ ਗਿਆ ਕਿਉਂਕਿ ਉਹ ਇੱਕ ਮੁਲਜ਼ਮ ਨੂੰ ਲੈ ਕੇ ਇੱਥੇ ਪੰਜਾਬ ਆ ਰਹੇ ਸਨ, ਜਿਸ ਦੇ ਉੱਤੇ ਕਿਤੇ ਨਾ ਕਿਤੇ ਤਜਿੰਦਰ ਬੱਗਾ ਜਿਹੜੇ ਨੇ ਉਹ ਉਸਦਾ ਨਾਮ ਨਹੀਂ ਸ਼ਾਮਿਲ ਸੀ। ਤਾਂ ਹਾਲਾਂਕਿ ਜਿਹੜੀ ਦੋ ਐਪਲੀਕੇਸ਼ਨ ਜਿਹੜੀਆਂ ਮੁੱਖ ਗੱਲ ਸਾਹਮਣੇ ਆਈ ਕਿ ਦੋ ਐਪਲੀਕੇਸ਼ਨ ਪੰਜਾਬ ਪੁਲਿਸ ਤੇ ਪੰਜਾਬ ਪ੍ਰਸ਼ਾਸਨ ਵੱਲੋਂ ਪੰਜਾਬ ਪੁਲਿਸ ਪ੍ਰਸ਼ਾਸਨ ਵੱਲੋਂ ਦਿੱਤੀ ਗਈ ਹੈ, ਉਸ ਦੇ ਵਿੱਚ ਇਹ ਸਾਫ਼ ਕੀਤਾ ਗਿਆ ਹੈ ਕਿ ਤਜਿੰਦਰ ਬੱਗਾ ਅਤੇ ਦਿੱਲੀ ਪੁਲਿਸ ਨੂੰ ਵੀ ਇਸ ਕੇਸ ਦੇ ਵਿੱਚ ਪਾਰਟੀ ਬਣਾਇਆ ਜਾਵੇ ਤਾਂ ਕਿ ਜਿਹੜੀ ਮੰਗਲਵਾਰ ਨੂੰ ਜਿਹੜੀ ਸੁਣਵਾਈ ਹੋਣੀ ਹੈ ਉਸ ਦੇ ਵਿੱਚ ਇਹ ਸਾਰੀਆਂ ਪਾਰਟੀਆਂ ਵੀ ਉੱਥੇ ਮੌਜੂਦ ਹੋਣ। ਕੈਮਰਾਮੈਨ ਪ੍ਰਵੀਨ ਦੇ ਨਾਲ ਸਾਜਿੰਦਰ ਉਲਾ, ਸਕਾਈ ਨਿਊਜ਼ ਪੰਜਾਬ, ਚੰਡੀਗੜ੍ਹ।